अस्सलाम वालेकुम गाइस। ਟੈਨਸ਼ਨਰ ਹੈਗਾ ਜੀ ਕੈਮਰੀ, ਟੋਯੋਟਾ ਕੈਮਰੀ, ਤੇ ਇਸ ਨੂੰ ਅਸੀਂ ਇੰਸਟਾਲ ਕਰਨਾ ਵਾ। ਇਸ ਨੂੰ ਇੰਸਟਾਲ ਕਰਨ ਦਾ ਕੀ ਤਰੀਕਾਕਾਰ ਹੈ, ਇਸ ਨੂੰ ਅਸੀਂ ਉਹ ਕਰਾਂਗੇ, ਇਹ ਵਾਲਾ ਲਾਕ ਇਸ ਦੇ ਅੰਦਰ ਲਾਵਾਂਗੇ ਤੇ ਇਸ ਦਾ ਕਲੱਚ ਇਸ ਨੂੰ ਫ੍ਰੀ ਕਰੇਗਾ ਬੈਕ ਜਾਣ ਲਈ। ਉਸ ਤੋਂ ਬਾਅਦ ਜੀ ਇੰਜਨ ਨੂੰ ਲੈਫਟ ਸਾਈਡ ਤੇ ਰਾਈਟ ਸਾਈਡ ਤੇ ਹਲਕਾ ਹਲਕਾ ਘੁਮਾਵਾਂਗੇ ਕਿ ਜਿਹੜਾ ਟੈਂਸ਼ਨਰ ਨੂੰ ਅਸੀਂ ਲੋਕ ਕੀਤਾ ਹੈ ਉਹ ਖੁਦ ਬ ਖੁਦ ਖੁੱਲ ਜਾਏਗਾ।